ਅਕਾਲੀ ਦਲ ਦੇ ਸੀਨੀਅਰ ਲੀਡਰ ਸੁਖਦੇਵ ਸਿੰਘ ਢੀਂਡਸਾ ਨੇ ਅਕਾਲੀ ਦਲ ਭਾਜਪਾ ਦੀ ਖੂਬ ਤਾਰੀਫ ਕੀਤੀ ਤੇ ਦਾਅਵਾ ਕੀਤਾ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਪਾਣੀਆਂ ਦੇ ਮੁੱਦੇ ਉੱਤੇ ਸਹੀ ਸਟੈਂਡ ਲੈ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੈ। ਅਕਾਲੀ ਦਲ ਭਾਜਪਾ ਗੱਠਜੋੜ ਬਾਰੇ ਢੀਂਡਸਾ ਨੇ ਕਿਹਾ ਅਕਾਲੀ ਦਲ ਭਾਜਪਾ ਗੱਠਜੋੜ ਪੁਰਾਣੀਆਂ ਸੀਟਾਂ ਦੀ ਵੰਡ ਅਨੁਸਾਰ ਹੀ ਚੋਣ ਲੜੇਗਾ। ਜੋ ਵੀ ਗਲਤ ਪ੍ਰਚਾਰ ਹੋ ਰਿਹਾ ਉਹ ਸਭ ਲੋਕਲ ਲੈਵਲ ਉੱਤੇ, ਜਦਕਿ ਹਾਈ ਕਮਾਂਡ ਪੁਰਾਣੇ ਸਮਝੌਤੇ ਉੱਤੇ ਕਾਇਮ ਹੈ। ਦੇਖੋ, ਇਸ਼ੂ ਤਾਂ ਉੱਠਦੇ ਰਹਿੰਦੇ ਹੁੰਦੇ ਨੇ, ਪਰ ਜਿੱਡਾ ਵੱਡਾ ਸਟੈਂਡ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਲਿਆ ਹੈ, ਐਡਾ ਕੋਈ ਸੋਚ ਵੀ ਨਹੀਂ ਸਕਦਾ ਸੀ ਵੀ ਇੰਨਾ ਵੱਡਾ ਸਟੈਂਡ ਲੈ ਸਕਦੇ। ਮੈਂ ਸਮਝਦਾ ਹੁਣ ਆਨਰੇਬਲ ਸੁਪਰੀਮ ਕੋਰਟ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜੋ ਇਹਨਾਂ ਨੂੰ ਧੱਕਾ ਹੋਇਆ ਉਹ ਧੱਕਾ ਦੂਰ ਕੀਤਾ ਜਾਵੇ। ਅਤੇ ਪਰ ਨਹੀਂ ਕੋਈ ਕਿਉਂ ਨਹੀਂ ਆਉਂਦਾ ਯਾਰ, ਆਪਣੇ ਆਪ ਕਰੀ ਜਾਂਦੇ ਆ, ਸੀਟਾਂ ਉੱਨੀਆਂ ਰਹਿਣੀਆਂ ਜਿੰਨੀਆਂ ਉਹਨਾਂ ਲੜੀਆਂ ਉਹ ਲੜਨਗੇ, ਜਿੰਨੀਆਂ ਅਸੀਂ ਲੜੀਆਂ। ਸਮਝੌਤਾ ਹਾਈ ਕਮਾਂਡ ਦਾ ਬਰਕਲਾਵ ਹੈ, ਲੋਕਲ ਲੈਵਲ 'ਤੇ ਕਰਦੇ ਰਹਿੰਦੇ।